कोई मैं अहम रोल है इस सारी मतलब भूमिका दे विच साडे जिहड़े वॉलंटियर्स है, वी हैव अ डेडिकेटेड टीम ऑफ लगभग साढ़े 50 वॉलंटियर्स डेडिकेटेड है। बाकी साढ़े को ऑन कॉल है 50 मुंडे का जोड़े रूटीन के आ रहे हैं, कोई खाने का काम कर रहा है, खाना पहुँचा रहा है, कोई दवाइया पहुँचा रहा है, कोई ऑक्सीजन पहुँचा रहा है, फोन कॉल्स अटेंड कर रहे हैं, रोटेशन मतलब इट इज़ 24 आवर्स, तो मतलब कोई हॉस्पिटल जा रहा है। सो आई सल्यूट टू ऑल द वॉलंटियर बिकॉज इट वुड नॉट हैव बीन पॉसिबल विदाउट यू। एंड दोस्तों नमस्कार, उद्यान एक्सप्रेस में आप सभी का स्वागत है। कोरोना महामारी में मरीजों की मदद के लिए पंजाब कांग्रेस अध्यक्ष चौधरी सुनील कुमार जाखड़ द्वारा चलाई गई फर्ज मनुखता लई मुहिम के तहत अबोहर में चौधरी संदीप जाखड़ के नेतृत्व में यूथ कांग्रेस की ओर से दिन रात कोविड कंट्रोल रूम हेल्पलाइन चलाई जा रही है। अब तक सैकड़ों मरीजों को इस हेल्पलाइन के माध्यम से दवाइयाँ, ऑक्सीजन, खाना पानी की सेवाएं दी जा रही है। इस बारे में बातचीत करते हुए चौधरी संदीप जाखड़ ने बताया कि पंजाब कांग्रेस अध्यक्ष चौधरी सुनील कुमार जाखड़ के मार्गदर्शन में कोविड कंट्रोल रूम अबोहर में चलाया जा रहा है, जिसमें उनके युवा वॉलंटियर दिन रात लोगों की सेवा में जुटे हुए हैं। श्री जाखड़ ने बताया कि 8 दिनों से जारी कोविड कंट्रोल रूम में लगभग 510 कॉल आ चुकी हैं, जिनमें से 430 को घर जाकर मेडिकल किट दी गई है। उन्होंने बताया कि होम क्वारंटीन हुए लगभग 400 मरीजों के घर तैयार पका हुआ खाना पहुंचाने की सेवा की जा रही है। इसके अलावा उनकी ओर से ऑक्सीजन सिलेंडर की इमरजेंसी सेवाएं भी दी जा रही हैं और एक आपातकालीन एम्बुलेंस सेवा भी दी जा रही है। उन्होंने अपने सहयोगी वॉलेंटियरों को लोगों की इस सेवा की मदद करने पर सैल्यूट किया है। इस बारे में बातचीत करते हुए यूथ कांग्रेस अबोहर के प्रधान अतिंदर पाल सिंह तिन्ना ने कहा कि उनकी टीम की ओर से शहरी क्षेत्र संभाला गया है। उनकी टीम लगातार मरीजों के संपर्क में है, जब भी कोई कॉल आती है तो उसकी पूरी डिटेल नोट की जाती है, जहां जरूरत हो वहां ऑक्सीजन, दवाइयां, खाना आदि पहुंचाया जाता है। उधर ऑक्सीजन की सेवा दे रहे सुखजिंदर सिंह राजन व अमनदीप सिंह ने बताया कि जब भी ऑक्सीजन सिलेंडर के लिए कॉल आती है तो वे यथासंभव ऑक्सीजन पहुंचाने का प्रयास करते हैं। अमनदीप ने बताया कि ऑक्सीजन की सप्लाई कम है, लेकिन उनकी कोशिश रहती है कि मरीज की हर प्रकार से मदद की जाए। इसी तरह गांवों में मरीजों की सहायता कर रहे अनिल सेवटा ने बताया कि गांवों से जब भी कॉल आती है उनकी टीम कुछ ही मिनटों में मरीज के घर तक पहुंचती है। मरीज को खाना पानी, ऑक्सीजन सिलेंडर, दवाइयां आदि की सेवा निःशुल्क दी जा रही है। दोस्तों इस खबर को भी अधिक से अधिक शेयर करें ताकि जरूरतमंद कोविड मरीजों तक यह सेवा पहुँचाई जा सके और उनकी जान बचाई जा सके। हेल्पलाइन के नंबर स्क्रीन पर दिए गए हैं। देखो जी, सब तो पहले तो मैं जिहड़ा जाखड़ साहब ने कांग्रेस पार्टी ने फर्ज मनुखता का जिहड़ा हेल्पलाइन चलाई हुई है, एक हेल्पलाइन चल रही पंजाब लैवल ते जिहदे नाल असी जुड़े हुए हैं, तो एक असी दो नंबर स्पेशल अबोर वास्ते भी असी चलाए है, अबोर वास्ते लोकल जिहड़ा बंदा है। तो एज ऑफ नाउ लगभग सानू 8 दिन हो चुके हैं, तो मतलब मैं अपने जो अबोर के कंट्रोल रूम की गल करा, ऑलमोस्ट 510 फोन कॉल्स साढ़े को आ चुकी है, एंड असी उहदे विच्चों लगभग 430 मेडिसिन किट्स जिहड़ी है वो असी घर घर जाके मतलब जिवें कोई डिमांड आता है, फोन आता है, वो पहुँचा चुके हैं। असी फिर वो नाल नाल कुक्ड मील्स पका पकाया खाना भी असी पहुँचा रहे हैं। लगभग 400 मील्स असी घर पहुँचा चुके, क्योंकि जिहड़े कोविड के मरीज मतलब होम क्वारंटीन है, कई बार उन्हें मुश्किल आती है खाना पकाने से, बाहर जाने मुश्किल है, तो वी आर प्रोवाइडिंग कुक मील्स। असी वैक्सीनेशनस से क्योंकि करोना की जो चेन तोड़नी है महामारी की, तो सारे कह रहे भी वैक्सीनेशन इज़ द ओनली आंसर, जो तक आप सारे वैक्सीनेशन नहीं करावे आप चेन नहीं तोड़ सकते। वो असी लगभग 6 कैंप्स हुण तक करा चुके हैं, मतलब वो असी वी आर एज वॉलंटियर्स मतलब सरकार के नाल जुड़ के मतलब असी अपनी सर्विसिज प्रोवाइड कर रहे हैं, वॉलंटरी सर्विसिज। 1770 वैक्सीनेशन करवा चुके हैं असी। ऑक्सीजन टैंक्स साढ़े को कुछ है, तो ऑन एमरजेंसी बेसिस वी आर प्रोवाइडेड ऑलमोस्ट 25 ऑक्सीजन कैंप्स। एम्बूलेंसिज नाल असी टाई अप किया होया, तो जिहड़ा कोई बंदा जिहदी आर्थिक स्थिति कमजोर है वो नहीं अफोर्ड कर सकता, असी उहदा मतलब पेमेंट भी कर रहे। 10 ट्रिप्स असी एम्बूलेंस दे वी हैव ऑर्गनाइज सो फार, एंड साडी एक हॉस्पिटल टीम भी है। हॉस्पिटल टीम जिहड़े कई अजे भी परिवार है बेचारे, कई साडे कोल कई कॉल्स आई है वो हॉस्पिटल नहीं पहुँच सकते, तो साडी टीम्स ने ऑलमोस्ट 15 विजिट्स कर चुके, मतलब मरीज़ नूं घरों ले जा के हॉस्पिटल तक छड के आना।
ਉਹਦੇ ਨਾਲ ਨਾਲ ਸਾਡੇ ਕੋਲ ਰੋਜ਼ ਔਨ ਰੋਟੇਸ਼ਨ ਤੁਸੀਂ ਵੇਖਿਆ ਹੋਣਾ ਅਸੀਂ ਇੱਥੇ ਜਿਹੜਾ ਕੰਟਰੋਲ ਰੂਮ ਚਲਾ ਰੱਖਿਆ ਵੀ ਹੈਵ ਅ ਡਾਕਟਰ ਪ੍ਰੈਜੈਂਟ ਆਲਵੇਜ਼ ਅਤੇ ਕਈ ਵਾਰੀ ਅਸੀਂ ਕੀ ਵੇਖਿਆ ਵੀ ਸਾਡਾ ਤਜੁਰਬਾ ਜਿਹੜਾ ਆਪਣੇ ਹੈਲਪਲਾਈਨ ਦਾ ਵੀ ਉਹਦੇ ਵਿੱਚ ਕਈ ਵਾਰੀ ਪੈਨਿਕ ਹੋ ਬੰਦਾ ਘਬਰਾ ਜਾਂਦਾ ਅਤੇ ਜਦੋਂ ਡਾਕਟਰ ਆਉਂਦਾ ਉਹਦੇ ਨਾਲ ਸਵਾਲ ਜਵਾਬ ਕਰਕੇ ਉਹਨੂੰ ਕਾਮ ਵੀ ਕਰ ਦਿੰਦਾ ਅਤੇ ਉਹਨੂੰ ਗਾਈਡ ਕਰ ਦਿੰਦਾ ਕਿਉਂਕਿ ਅਕਸਰ ਕਈ ਵਾਰੀ ਘਬਰਾਉਣ ਦੀ ਗੱਲ ਨਹੀਂ ਹੁੰਦੀ। ਉਹਦੇ ਨਾਲ ਨਾਲ ਅਸੀਂ ਇੱਕ ਸੈਮੀਨਾਰ ਕਰ ਚੁੱਕੇ ਡਾਕਟਰ ਪੀ ਪੀ ਗੁਪਤਾ ਜੀ ਆਪਣੇ ਡਾਕਟਰ ਅਮਨ ਜੀ ਸੀਗੇ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਗੁਪਤਾ ਸਾਹਿਬ ਚੈਸਟ ਦੇ ਸਪੈਸ਼ਲਿਸਟ ਅਤੇ ਇੱਕ ਸਾਈਕੋਲੋਜਿਸਟ ਡਾਕਟਰ ਮਮਤਾ ਉਹਨਾਂ ਨਾਲ ਅਸੀਂ ਇੱਕ ਵੈਬ ਸੈਸ਼ਨ ਵੀ ਕੀਤਾ ਸੀ ਇੱਕ ਅਸੀਂ ਕੱਲ੍ਹ ਵੀ ਕਰਨ ਜਾ ਰਹੇ ਹਾਂ ਉਹਦੇ ਵਿੱਚ ਇੱਕ ਹੋਮਿਓਪੈਥੀ ਡਾਕਟਰ ਹੋਣਗੇ ਅਤੇ ਇੱਕ ਜਨਰਲ ਆਪਣੇ ਸਿਵਲ ਹੋਸਪਿਟਲ ਤੋਂ ਸਾਡੇ ਡਾਕਟਰ ਗੁਰਪਾਲ ਜੀ ਹੋਣਗੇ ਹੂ ਵਿਲ ਅਗੇਨ ਕਿਉਂਕਿ ਲੋਕਾਂ ਦੇ ਸਵਾਲ ਆ ਰਹੇ ਕਿਉਂਕਿ ਜਿਵੇਂ ਜਿਵੇਂ ਬਿਮਾਰੀ ਫੈਲ ਰਹੀ ਹੈ ਵੀ ਜੇ ਕੋਵਿਡ ਪੋਜ਼ੀਟਿਵ ਹੋ ਜਾਵੇ ਤਾਂ ਕੀ ਉਹਨੂੰ ਕਰਨਾ ਚਾਹੀਦਾ ਕਿੱਥੇ ਪਹਿਲੇ ਜਾਣਾ ਚਾਹੀਦਾ ਉਹ ਵੀ ਅਸੀਂ ਕਰਾਂਗੇ ਐਂਡ ਸਭ ਤੋਂ ਜ਼ਿਆਦਾ ਜੇ ਕੋਈ ਮੈਂ ਅਹਿਮ ਰੋਲ ਹੈ ਇਸ ਸਾਰੀ ਮਤਲਬ ਭੂਮਿਕਾ ਦੇ ਵਿੱਚ ਸਾਡੇ ਜਿਹੜੇ ਵੋਲੰਟੀਅਰਸ ਹੈ ਵੀ ਹੈਵ ਅ ਡੈਡੀਕੇਟਿਡ ਟੀਮ ਔਫ ਲਗਭਗ ਸਾਡੇ 50 ਇੱਕ ਵੋਲੰਟੀਅਰਸ ਡੈਡੀਕੇਟਿਡ ਹੈਗੇ ਬਾਕੀ ਸਾਡੇ ਕੋਲ ਔਨ ਕਾਲ ਹੈ 50 ਇੱਕ ਮੁੰਡੇ ਦਾ ਜਿਹੜੇ ਰੂਟੀਨ ਦੇ ਵਿੱਚ ਆ ਰਹੇ ਹੈ ਕੋਈ ਖਾਣੇ ਦਾ ਕੰਮ ਕਰ ਰਿਹਾ ਖਾਣਾ ਪਹੁੰਚਾ ਰਿਹਾ ਕੋਈ ਦਵਾਈਆਂ ਪਹੁੰਚਾ ਰਿਹਾ ਕੋਈ ਆਕਸੀਜਨ ਪਹੁੰਚਾ ਰਿਹਾ ਫੋਨ ਕਾਲਸ ਅਟੈਂਡ ਕਰ ਰਹੇ ਹੈ ਰੋਟੇਸ਼ਨ ਮਤਲਬ ਇਟ ਇਜ਼ 24 ਆਵਰਸ ਅਤੇ ਮਤਲਬ ਕੋਈ ਹੋਸਪਿਟਲ ਜਾ ਰਿਹਾ ਸੋ ਆਈ ਸਲੂਟ ਟੂ ਆਲ ਦਾ ਵੋਲੰਟੀਅਰ ਬਿਕੋਜ਼ ਇਟ ਕੁਡ ਨੋਟ ਹੈਵ ਬੀਨ ਪੋਸੀਬਲ ਵਿਦਆਊਟ ਯੂ ਐਂਡ ਜੇ ਮੈਂ ਗੱਲ ਕਰਾਂ ਇਨਸਾਨੀਅਤ ਦੀ ਫਰਜ਼ ਮਨੁੱਖਤਾ ਦਾ ਤਾਂ ਇਹ ਸਾਡੇ ਜਿਹੜੇ ਵੋਲੰਟੀਅਰ ਹੈ ਅਸਲੀ ਜਿਹੜੀ ਕੋਈ ਇਨਸਾਨੀਅਤ ਇਹ ਨਿਭਾ ਰਹੇ ਕਿਉਂਕਿ ਅੱਜ ਕੱਲ੍ਹ ਇੰਨਾ ਖੌਫ ਦਾ ਮਾਹੌਲ ਹੈ ਉਹਦੇ ਬਾਵਜੂਦ ਹੋਸਪਿਟਲ ਜਾ ਰਹੇ ਹੈ ਲੋਕਾਂ ਦੇ ਘਰ ਜਾ ਰਹੇ ਹੈ ਐਂਡ ਆਈ ਸਲੂਟ ਵਾਂਸ ਅਗੇਨ ਟੂ ਆਲ ਦਾ ਵੋਲੰਟੀਅਰਸ ਆਹ ਕੁਛ ਅਸੀਂ ਕਰ ਰਹੇ ਹਾਂ ਅਤੇ ਮੈਂ ਤੁਹਾਡੇ ਰਾਹੀਂ ਆਹ ਵੀ ਮਤਲਬ ਲੋਕਾਂ ਨੂੰ ਦੱਸਣਾ ਚਾਹੂੰਗਾ ਵੀ ਜੇ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਜੇ ਕੋਈ ਤੁਸੀਂ ਸਮਾਜ ਸੇਵਾ ਕਰਨਾ ਚਾਹੁੰਦੇ ਹੋ ਜਾਂ ਕੋਈ ਕਮੀ ਪੇਸ਼ੀ ਹੈ ਜਾਂ ਕੋਈ ਹੋਰ ਅਸੀਂ ਕੁਛ ਕੀ ਕੁਛ ਕਰਨਾ ਚਾਹੁੰਦੇ ਤਾਂ ਪਲੀਜ਼ ਸਾਨੂੰ ਫੀਡਬੈਕ ਦਿਓ। ਸਾਡੀ ਅਬੋਹਰ ਦੀ ਟੋਟਲੀ ਯੂਸ ਕਾਂਗਰਸ ਦੀ ਟੀਮ ਸੰਦੀਪ ਜਾਖੜ ਜੀ ਦੇ ਅਗਵਾਈ ਦੇ ਵਿੱਚ ਸਾਡੇ ਜਿੰਨੇ ਵੀ ਵਲੰਟੀਅਰ ਹੈ ਉਹ ਹੈਲਪਲਾਈਨ ਜਾਖੜ ਸਾਹਿਬ ਨੇ ਤੁਹਾਨੂੰ ਪਤਾ ਹੀ ਹੈ ਸ਼ੁਰੂ ਕੀਤੀ ਹੈ ਪਿਛਲੇ 10-12 ਦਿਨ ਤੋਂ ਅਤੇ ਜੋ ਵੀ ਰਿਕੁਆਇਰਮੈਂਟ ਸਾਨੂੰ 24 ਘੰਟੇ ਸਾਡੀ ਹੈਲਪਲਾਈਨ ਚਾਲੂ ਹੈ ਜੋ ਵੀ ਰਿਕੁਆਇਰਮੈਂਟ ਆਉਂਦੀ ਹੈ ਅਸੀਂ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਨੂੰ ਉਹ ਮੁਹੱਈਆ ਕਰਵਾਉਂਦੇ ਹਾਂ ਚਾਹੇ ਉਹ ਆਕਸੀਜਨ ਹੈ ਚਾਹੇ ਉਹ ਮੈਡੀਸਿਨ ਹੈ ਚਾਹੇ ਖਾਣਾ ਹੈ ਅਤੇ ਚਾਹੇ ਉਹ ਬੈੱਡ ਹੈ ਜਾਂ ਜੋ ਇੰਜੈਕਸ਼ਨ ਹੈ ਅਤੇ ਸਾਡੇ ਵਲੰਟੀਅਰ 24 ਘੰਟੇ ਸੇਵਾ 'ਚ ਹਾਜ਼ਰ ਹੈ ਅਤੇ ਜੋ ਸੰਦੀਪ ਜਾਖੜ ਜੀ ਨੇ ਮੁਹਿੰਮ ਸ਼ੁਰੂ ਕੀਤੀ ਹੈ ਹੁਣ ਤੱਕ ਜੀ 400 ਦੇ ਲਗਭਗ ਸਾਨੂੰ ਕਾਲ ਆ ਚੁੱਕੀ ਹੈ ਜਿਨ੍ਹਾਂ ਨੂੰ ਅਸੀਂ ਜਿਹੜੀ ਰਿਕੁਆਇਰਮੈਂਟ ਉਹਨਾਂ ਦੀ ਹੈਗੀ ਹੈ ਉਹ ਅਸੀਂ ਉਹਨਾਂ ਨੂੰ ਪਹੁੰਚਾਈ ਹੈ ਅਸੀਂ ਉਹਨਾਂ ਦਾ ਟਾਈਮ ਟੂ ਟਾਈਮ ਫੀਡਬੈਕ ਵੀ ਲੈਂਦੇ ਹਾਂ ਵੀ ਜੇ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਕਮੀ ਪੇਸ਼ੀ ਹੈ ਉਹ ਅਸੀਂ ਦੁਬਾਰਾ ਉਹ ਪੂਰੀ ਕੀਤੀ ਜਾਂਦੀ ਹੈ ਅਤੇ ਲੱਗੇ ਹੋਏ ਹਾਂ। ਹਾਂਜੀ ਹਾਂਜੀ ਪਿੰਡਾਂ ਦੇ ਵਿੱਚ ਟੋਟਲੀ ਸਾਡੀ ਯੂਥ ਕਾਂਗਰਸ ਜਿਹੜੀ ਪਿੰਡਾਂ ਦੀ ਇਕਾਈ ਹੈ ਉਹ ਪਿੰਡਾਂ ਦਾ ਜਿਹੜਾ ਯੂਥ ਕਾਂਗਰਸ ਦਾ ਸਾਡਾ ਵਾਈਸ ਪ੍ਰਧਾਨ ਹੈ ਉਹ ਸੰਭਾਲ ਰਹੇ ਜੀ ਟੀਮ ਪੂਰੀ ਪਿੰਡਾਂ ਦੇ ਵਿੱਚ ਵੀ ਦੇ ਰਹੇ ਹਾਂ ਅਸੀਂ ਪੂਰੀ ਮੈਡੀਸਨ ਅਤੇ ਖਾਣਾ ਵੀ ਪ੍ਰੋਵਾਈਡ ਕਰਾ ਰਹੇ ਹਾਂ। ਆਕਸੀਜਨ 4,000 ਜੀ ਅਸੀਂ ਕੋਈ 15 ਕੁ ਲੋਕਾਂ ਨੂੰ ਆਕਸੀਜਨ ਸਿਲੰਡਰ ਅਵੇਲੇਬਲ ਕਰਤਾ ਜੀ। ਆਕਸੀਜਨ ਦੀ ਇਸ ਟਾਈਮ ਫੁੱਲ ਕਮੀ ਹੈ ਜੀ ਸਾਡੇ ਕੋਲ ਅਸੀਂ ਉਹਨੂੰ ਅਵੇਲੇਬਲ ਕਰਦੇ ਹਾਂ ਜਿਹੜਾ ਬਹੁਤ ਜ਼ਿਆਦਾ ਸੀਰੀਅਸ ਹੋਵੇ ਜਿਵੇਂ ਗੰਗਾਨਗਰੋਂ ਪਰਸੋਂ ਐਂਬੂਲੈਂਸ ਆ ਰਹੀ ਸੀ ਜੀ ਉਹ ਕਹਿੰਦੇ ਵੀ ਸਾਡਾ ਬੰਦਾ ਸਹੀ ਹੈ ਅਤੇ ਸਾਨੂੰ ਵੀ ਆਕਸੀਜਨ ਦਿਓ ਅਸੀਂ ਉਸ ਤੋਂ ਬਾਅਦ ਐਡਮਿਟ ਕਰਾਉਣਾ ਉਹਨਾਂ ਨੂੰ ਬਠਿੰਡੇ ਅਸੀਂ ਉਹਨਾਂ ਨੂੰ ਰਾਹ 'ਚ ਅਵੇਲੇਬਲ ਸਿਲੰਡਰ ਕਰਾਇਆ ਜੀ। ਕਿੰਨੇ ਕੁ ਲੋਕਾਂ ਦੀ ਮਦਦ ਕਰਦੇ ਮੌਕਾ ਦੇ ਜੀ ਇਸ ਟਾਈਮ ਅਸੀਂ 15 ਕੁ ਸਿਲੰਡਰ ਲਾਤੇ ਹੈ ਜੀ ਕਿਉਂਕਿ ਪਿੱਛੋਂ ਵੀ ਸਾਨੂੰ ਨਹੀਂ ਮਿਲ ਰਹੇ ਕਿਉਂਕਿ ਅਸੀਂ ਨਜਾਇਜ਼ ਸਿਲੰਡਰ ਨਹੀਂ ਲੈ ਰਹੇ ਜੀ ਅਸੀਂ ਸਰਕਾਰੀ ਤੌਰ 'ਤੇ ਲੈ ਰਹੇ ਹਾਂ ਜਿਹੜਾ ਸਾਨੂੰ ਸਰਕਾਰ ਵੱਲੋਂ ਅਵੇਲੇਬਲ ਹੋਵੇ ਕਿਉਂਕਿ ਪਹਿਲੇ ਸਾਡੇ ਸੰਦੀਪ ਭਾਈ ਸਾਹਿਬ ਦੀ ਕੋਸ਼ਿਸ਼ ਹੈ ਵੀ ਪਹਿਲੇ ਸਰਕਾਰੀ ਹੋਸਪਿਟਲ 'ਚ ਆਕਸੀਜਨ ਪੂਰੀ ਹੋਵੇ ਫਿਰ ਸਾਨੂੰ ਅਸੀਂ ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਮੁੱਖ ਮੰਤਰੀ ਸਾਹਿਬ ਸਾਡੇ ਪ੍ਰਧਾਨ ਸਾਹਿਬ ਸੁਨੀਲ ਜਾਖੜ ਜੀ ਉਹਨਾਂ ਨੂੰ ਅਸੀਂ ਫੁੱਲ ਕਿਹਾ ਵੀ ਸਾਨੂੰ ਆਕਸੀਜਨ ਦਿਓ ਕੋਸ਼ਿਸ਼ ਕਰ ਰਹੇ ਹੈ ਜਦੋਂ ਵੀ ਸਾਡੇ ਕੋਲ ਅਵੇਲੇਬਲ ਹੋ ਗਈ ਅਸੀਂ ਲੋਕਾਂ ਨੂੰ ਫੁੱਲ ਆਕਸੀਜਨ ਦੇਵਾਂਗੇ ਇਸ ਟਾਈਮ ਸਾਡੇ ਕੋਲ ਸ਼ੋਰਟੇਜ ਹੈ ਅਸੀਂ ਸੀਰੀਅਸ ਬੰਦਿਆਂ ਨੂੰ ਦੇ ਰਹੇ ਹਾਂ। ਕਿਹੜੀ ਡਿਊਟੀ 'ਚ ਮਾਰਦੇ ਦਿਨ ਦੀ ਰਾਤ ਦੀ? ਦਿਨੇ ਰਾਤ ਜੀ ਜਦੋਂ ਵੀ ਮੈਨੂੰ ਫੋਨ ਆਉਂਦਾ ਆਕਸੀਜਨ ਬਾਰੇ ਮੈਨੂੰ ਜਾਣਾ ਪੈਂਦਾ ਜੀ ਆਕਸੀਜਨ ਸਿਲੰਡਰ ਵੀ ਲਾਉਣ ਜਾ ਰਿਹਾ ਮੈਂ ਪੋਜ਼ੀਟਿਵ ਮਰੀਜ਼ਾਂ ਦੇ ਕਿਉਂਕਿ ਸ਼ਹਿਰ 'ਚ ਕੋਈ ਨਹੀਂ ਜਾਂਦਾ ਜੀ ਫਿਰ ਵੀ ਮੈਂ ਜਾ ਰਿਹਾ ਅਸੀਂ ਪੂਰਾ ਆਪਦਾ ਕਿੱਟ ਪਾ ਕੇ ਜੀ ਪੂਰਾ ਲਾ ਕੇ ਜਾ ਰਹੇ ਹਾਂ ਜੀ। ਇਹ ਜਾਖੜ ਸਾਹਿਬ ਦੇ ਜਿਵੇਂ ਨਸ਼ਾ ਇਹ ਹੈਲਪਲਾਈਨ ਨੰਬਰ ਆਪਣੇ ਹੋਇਆ ਜੀ ਕੋਵਿਡ ਹੈਲਪਲਾਈਨ ਨੰਬਰ ਆਪਣੇ ਸਿਟੀ ਦੇ ਵਿਲੇਜ ਦਾ ਹੀ ਇਹ ਜਿਵੇਂ ਜਿਵੇਂ ਸਰ ਸਾਨੂੰ ਪਰਮਿਸ਼ਨ ਮਿਲਦੀ ਹੈ ਸਿਲੰਡਰ ਦੀ ਰੀਫਿਲਿੰਗ ਦੀ ਉਵੇਂ ਭਰਾ ਕੇ ਸਰ ਅਸੀਂ ਗਾਹ ਡੋਨੇਟ ਕਰ ਰਹੇ ਹਾਂ ਜਿਵੇਂ
ਪੇਸ਼ੈਂਟ ਕੋਈ ਵਿਲੇਜ ਤੋਂ ਪੇਸ਼ੈਂਟ ਹੈ ਕ੍ਰਿਟੀਕਲ ਸਿਚੁਏਸ਼ਨ 'ਚ ਜੀ, ਰਾਤ ਨੂੰ ਫੋਨ ਆਉਂਦਾ, ਪਵਾਦੀ ਰਾਤ ਨੂੰ ਫੋਨ ਆਉਂਦਾ, ਜਿਵੇਂ ਜਿਵੇਂ ਸਰ ਸਾਡੇ ਕੋਲ ਰੇਂਜ ਹੁੰਦੀ ਹੈ ਅਸੀਂ ਉਹਨੂੰ ਸਿਲੰਡਰ ਪ੍ਰੋਵਾਈਡ ਕਰਦੇ ਹਾਂ ਜੀ, ਫਲੋਮੀਟਰ ਵੀ ਪ੍ਰੋਵਾਈਡ ਕਰਦੇ ਹਾਂ, ਆਕਸੀਜਨ ਮਾਸਕ ਵੀ ਸਰ ਦੇ ਰਹੇ ਹਾਂ, ਜਿਨ੍ਹਾਂ ਕੋਲ ਰੇਂਜ ਨਹੀਂ ਹੋ ਰਹੇ, ਜਿੰਨਾ ਕੁ ਸਰ ਸਾਡੇ ਕੋਲ ਅਰੇਂਜਮੈਂਟ ਹੋ ਰਿਹਾ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਪੂਰੇ ਖਿੱਚ ਕੇ ਜੀ। ਕਿੰਨੇ ਕੁ ਬੰਦੇ ਨੂੰ ਹੁਣ ਤੱਕ ਸਹਾਇਤਾ ਦੇ ਚੁੱਕੇ? ਅਸੀਂ ਸਰ ਅਪਰੋਕਸੀਮੇਟਲੀ 12 ਜਣੇ ਨੂੰ ਸਰ ਸਿਲੰਡਰ ਦੇ ਚੁੱਕੇ, 12-13 ਜਣੇ ਨੂੰ ਸਰ ਆਕਸੀਜਨ ਸਿਲੰਡਰ ਦੇ ਚੁੱਕੇ ਫੁੱਲ। ਬਾਕੀ ਸਰ ਰੀਫਿਲਿੰਗ ਵੀ ਕਰਾਈ ਹੈ, ਕਈ ਸਰ ਅਸਥਮਾ ਦੇ ਮਰੀਜ਼ ਹੁੰਦੇ, ਕਈ ਜਣੇ ਨੂੰ ਸਾਹ ਦੀ ਪ੍ਰੋਬਲਮ ਹੁੰਦੀ ਬਰੀਥਿੰਗ ਦੀ, ਉਹਨਾਂ ਦੇ ਨਾਲ ਨਾਲ ਸਰ ਅਸੀਂ ਰੀਫਿਲਿੰਗ ਵੀ ਕਰ ਰਹੇ ਹਾਂ ਉਹਨਾਂ ਦੀ, ਜਿਵੇਂ ਖਾਲੀ ਸਿਲੰਡਰ ਲੈ ਲਿਆ ਉਹਨਾਂ ਨੂੰ ਭਰਿਆ ਦੇ ਤਾ ਜੀ, ਜੇ ਸਾਡੇ ਕੋਲ ਭਰਿਆ ਉਹਨਾਂ ਕੋਲ ਛੋਟਾ ਸਿਲੰਡਰ ਰੀਫਿਲ ਕਰਕੇ ਦੇ ਦਿੰਦੇ ਜੀ। ਜਿੰਨਾ ਕੁ ਸਰ ਸਾਡੇ ਕੋਲ ਅਰੇਂਜਮੈਂਟ ਹੋ ਰਿਹਾ, ਜਿੱਥੇ ਜਿੱਥੇ ਸਾਨੂੰ ਆਕਸੀਜਨ ਸਪਲਾਈ ਪਿੱਛੇ ਮਿਲ ਰਹੀ ਹੈ, ਅਸੀਂ ਨਾਲ ਦੀ ਨਾਲ ਸਰ ਸਿਵਲ ਹਸਪਤਾਲ ਦੇ ਰਹੇ ਹਾਂ ਪੇਸ਼ੈਂਟ ਨੂੰ। ਰਾਤ 12:30 ਵਜੇ ਸਾਨੂੰ ਕੋਲ ਜੀ ਆਪਣੇ ਰਾਜਨ ਜੀ ਜਿਹੜੇ ਟੀਮ ਮੈਂਬਰ ਇੱਥੋਂ ਦੇ ਆਕਸੀਜਨ ਦੇ, ਉਹ ਰਾਤ ਉਹ ਵੀ ਸਰ ਉੱਥੇ 12:30 ਵਜੇ ਐਂਬੂਲੈਂਸ ਨੂੰ ਪ੍ਰੋਵਾਈਡ ਕਰਕੇ ਆਏ ਆ, ਪੀਪੀ ਕਿੱਟ ਵੀ ਦੇ ਕੇ ਆਏ, ਆਕਸੀਜਨ ਸਿਲੰਡਰ ਵੀ ਦੇ ਕੇ ਆਏ ਆ। ਸਾਡੇ ਕੋਲ ਰਾਤ ਇੱਕ ਸਿਲੰਡਰ ਬਚਿਆ ਸੀ, ਬਾਕੀ ਸਰ ਸਿਲੰਡਰ ਸਾਡੇ 5 ਕੋਸੀ ਬਕੈਣ ਜੰਡਾਲਾ ਨਵੰਤਾ ਸਰ ਨੇੜੇ ਤੇੜੇ ਆਪਣੇ ਪਿੰਡਾਂ 'ਚ ਜਿੱਥੇ ਜਿੱਥੇ ਸਰ ਸਰ ਪੇਸ਼ੈਂਟ ਦੀ ਡਿਮਾਂਡ ਆਉਂਦੀ ਨਾਲ ਦੀ ਨਾਲ ਸਰ ਅਸੀਂ ਪੂਰਾ ਖਿੱਚ ਕੇ ਸਰ ਸਿਲੰਡਰ ਪ੍ਰੋਵਾਈਡ ਕਰਦੇ ਉਹਨਾਂ ਨੂੰ। ਡਿਮਾਂਡ ਤਾਂ ਰੂਟੀਨ 'ਚ ਚੱਲ ਹੀ ਰਹੀ ਹੈ ਪਿੰਡਾਂ 'ਚ, ਪਿੰਡਾਂ 'ਚ ਬਿਮਾਰੀ ਕਾਫੀ ਵੱਧ ਚੁੱਕੀ ਹੈ, ਪਰ ਅਸੀਂ ਮਤਲਬ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਇਹਦੇ ਤੋਂ ਮਤਲਬ ਪਰਹੇਜ਼ ਕਰੋ ਜਾਂ ਘਰੇ ਰਹੋ, ਅਤੇ ਮੈਡੀਸਿਨ ਕਿੱਟਾਂ ਆਕਸੀਜਨ ਰਾਤ ਨੂੰ ਵੀ ਕਈ ਵਾਰੀ 1-2 ਵਾਰੀ ਤਾਂ ਰਾਤ ਨੂੰ ਵੀ ਇਹ ਜੇ ਕੇਸ ਆਏ ਜਦੋਂ ਪਿੰਡਾਂ ਤੋਂ ਆਕਸੀਜਨ ਦੇ, ਅਤੇ ਜ਼ਿਆਦਾਤਰ ਆਕਸੀਜਨ ਦੀ ਲੋੜ ਪੈ ਰਹੀ ਹੈ। ਅਤੇ ਵੈਸੇ ਪਿੰਡਾਂ 'ਚ ਸਾਡੇ ਹਰ ਪਿੰਡ 'ਚ ਸਾਡੇ ਯੂਥ ਦੇ ਮੁੰਡੇ ਹੈ, ਉਹਨਾਂ ਦੀ ਭਾਈ ਸਾਹਿਬ ਵੱਲੋਂ ਅਤੇ ਸਾਡੇ ਵੱਲੋਂ ਪੂਰੀ ਡਿਊਟੀ ਲਾਈ ਹੋਈ ਹੈ, ਵਧੀਆ ਮਤਲਬ ਕੰਮ ਕਰ ਰਹੇ ਆ ਮੁੰਡੇ। ਇਹ ਸਰ ਜਾਖੜ ਸਾਹਿਬ ਦੇ ਵੱਲੋਂ ਜੀ ਹੋ ਗਏ ਜੀ, ਸਾਨੂੰ ਹਫ਼ਤਾ ਹੋ ਗਿਆ ਜੀ ਖਾਰਾ ਦਿੰਦਿਆਂ ਨੂੰ ਜੀ, ਜਿਹੜੇ ਕਰੋਨਾ ਮਰੀਜ਼ ਹੈਗੇ ਉਹਨਾਂ ਨੂੰ ਜੀ। ਮੇਰੇ ਕੋਲ ਹੈਗੇ ਜੀ 6-7 ਪਰਿਵਾਰ ਹੈ ਜੀ, ਅਤੇ ਹਰ ਘਰ 'ਚ ਜਿਵੇਂ ਕਿ 5 ਹੈਗੇ, ਕੋਈ 4 ਹੈਗੇ, ਕੋਈ 3 ਹੈਗੇ ਸਰ, ਉਹਨਾਂ ਨੂੰ ਖਾਣਾ ਦੇਣ ਜਾਂਦੇ ਜੀ ਜਾਖੜ ਸਾਹਿਬ ਵੱਲੋਂ। ਜਾਣੇ ਕਿ ਕੋਈ ਆਰ ਵਾਲਾ ਕਈ ਵਾਰੀ ਪਾਣੀ ਵੀ ਨਹੀਂ ਦੇਣ ਜਾਂਦਾ ਜੀ, ਉਹਨਾਂ ਜਾਣੇ ਉਹਨਾਂ ਨੂੰ ਪਤਾ ਚੱਲ ਜਾਂਦਾ ਇਹ ਕਰੋਨਾ ਹੈਗਾ ਜੀ, ਫਿਰ ਉਹਨਾਂ ਨੂੰ ਪਾਣੀ ਵੀ ਦੇ ਕੇ ਆਉਂਦੇ। ਕਿੰਨੇ ਟਾਈਮ ਦੇ ਕੇ ਆਉਂਦੇ ਪਾਣੀ? ਜਾਣੇ ਕਿ ਇੱਕ ਘਰ ਨੂੰ ਕਈ ਵਾਰੀ 2 ਦਿਨਾਂ ਬਾਅਦ ਦੇ ਜਾਂਦੇ ਜੀ, ਇੱਦਾਂ ਸਰ ਉਹਨਾਂ ਨੂੰ ਪੁੱਛ ਲੈਂਦੇ ਹਾਂ ਪਾਣੀ ਜ਼ਰੂਰਤ ਹੈ, ਹਾਂਜੀ ਕਹਿੰਦੇ ਹਾਂਜੀ, ਫਿਰ ਦੇ ਜਾਂਦੇ ਜੀ। ਅਤੇ ਖਾਣਾ ਕਿੰਨੇ ਟਾਈਮ ਦੇ ਰਹੇ? ਖਾਣਾ 2 ਟਾਈਮ ਸਰ, ਜਾਣੇ ਕਿ 1 12:30 ਵਜੇ ਦੇ ਜਾਂਦੇ ਜੀ, ਸ਼ਾਮਾਂ ਨੂੰ 7 ਵਜੇ। ਹੋਰ ਕੋਈ ਨਾਲ ਟੀਮ 'ਚ? ਟੀਮ 'ਚ ਹੈਗੇ ਜੀ ਸਾਡੇ ਦਿੱਤੇ ਹੈਗੇ ਜੀ ਟੀਮ ਦੇ ਮੈਂਬਰ ਮੇਨ, ਉਹ ਸਾਨੂੰ ਅੱਗੋਂ ਜਾਣੇ ਕਿ ਹੈਲਪਲਾਈਨ 'ਤੇ ਸਾਨੂੰ ਆ ਜਾਂਦੀ ਮੇਲ ਆ ਜਾਂਦੀ ਜੀ, ਅਸੀਂ ਉਹ ਮੇਲ ਚੈੱਕ ਕਰਕੇ ਫਿਰ ਉਹਨਾਂ ਘਰ ਖਾਣਾ ਦੇ ਆਉਂਦੇ ਜੀ।